हुसैन ने अपने बेटे नूं आखरी फिकरा पढ़ना चाहना, बस हो गई। इंज कीता, फरमाया बतूल दा पुत्र है, अली दा पुत्र है, अबू तालिब दा पड़पोत्र है, मंग ना। मेरा ख्याल है तेरी तवज्जो नहीं। ए बोल सुके असगर ने खोल के क्या अल अतश पानी कहन दी देर 400 यजीदियां दे हथों तलवारां डिग पईयां। या अली लड़ के तलवारा सटानियां सौखियां ने। पता नहीं मैं की फिकरा पड़े, लड़ के तलवारा सटानियां सौखियां ने। अल अतश किया ते 400 किलो तलवारा डिग पईयां। अली दे पोतरे ने दूजी वारी किया अल अतश, 400 किलो नेजे डिग पए ने। बेगैरत अमर इब्ने साद कहिंदा हुरमल जे इन्हें त्रीजी वारी पानी मंगिया यजीद जीती हुई जंग हर जाएगा। इस बगैरत ने 5 किलो वजनी तीर चुके है, कमान च रखे है। ए ओ तीरे जड़ा भजदे जानवर दा शिकार करन लई मारी दा। इन्हें गोडी लाई है, अली दी नूह नूं नजर पई है। मेरे बाबे मेनू तीर कमान क्यों दिता सी। सदूक आ गया, बीबी ने सुराग किया है उस खेमे, गोडी ला के निशाना बासी ना तीर चिल्ले ते चढ़ाया, खिची लाइए पची ये बीबी फिजा। जाके बीबी जैनब नु कहंदी पज तेरी परचाई मुकाबले ते जुड़ गई। जैनब आके बांह फड़ के पैंदी, तेरे अब्बे दा नाम की है अमराल कैस, आखिरी फिकरा। मेरे अब्बे दा नाम की है अली, आखिरी फिकरा। अली तेरा अब्बा बहादुर सी के मेरा, फरमाया तेरा, फरमाया मैं अली दी धी हो के अकबर मरवा दिता है तलवार नहीं चुकी। तू सुनना है, मैं तलवार नहीं चुकी। साडे विच औरत नूं तलवार चुकन दी इजाजत नहीं, जंग लड़न दी इजाजत नहीं। इंज तीर जमीन ते रख के क्या असगर तेरी किस्मत। अगर अज इजाजत मिल जांदी ते ए पहला तीर दे तीर नूं कटदा, फिर हलक विचों गुजरदा हुरमल दे विचों। लेकिन तेरे मुकद्दर ए ही सबर सजदा। जां तीर आया असगर दे गले च पवस्त होया, ए इंज तड़पिया असगर। हुसैन पूछते ने पुत्र पीड़ हुई है, पंजाबी हो बेटा दर्द हो यही, वो मेरा लाल दर्द हो यही। फरमाया अब्बा नहीं, तड़पिया क्यों है? फरमाया खून नाल वुजू कीता है ते तेरी तली उत्ते सजदा शुक्र दा अदा पिया करदा कि मेरी मां भी शहीद दी मां बन गई, मेरी मां भी शहीद की मां बन गई है। इंज नाल लेके असगर नु खैमे जाया, सैयद ले तेरे पुत्र नु पानी पिया लिया आ ते कियामत, हुण मैं कियामत दा फिकरा लगा पढ़न ते एदे तो बाद मेरी बस हो गई। फरमाया रुबाब जी मौला, रुबाब जी मौला, इन्ना सिर लाने ने, नेजियां ते टंगने ने, ते आपां निक्की जी दोवें रल के कबर बना के इहनू दफन ना कर दईए। ਜਿਹੜੇ ਪਿਓ ਉਹ ਬੋਲਿਆ ਗਿਆ ਦਫਨਾ ਕਰ ਦਈਏ, ਸ਼ਰੀਆ ਦਾ ਹੁਕਮ, ਬਾਪ ਕਬਰ ਨਾ ਬਣਾਏ, ਬਾਪ ਮੈਯਤ ਨਾ ਚੁੱਕੇ। ਤਵੱਜੋ, ਹੁਸੈਨ ਨੇ ਤਲਵਾਰ ਨਾਲ ਕਬਰ ਬਣਾਈਏ, ਇੰਜ ਜ਼ਮੀਨ ਤੇ ਲਠਾਇਆ, ਰੁਬਾਬ ਆ ਰਲ ਕੇ ਮਿੱਟੀ ਪਾਈਏ, ਰੇਤ ਪੈਂਦੀ ਗਈ ਏ। ਕਿਆਮਤ ਦਾ ਫਿਕਰਾ ਹੋਇਆ ਰਜ਼ਾ ਸ਼ਾਹ ਸਾਹਿਬ, ਕਿਆਮਤ ਦਾ। ਜਾਂ ਅਸਗਰ ਦਾ ਮੂੰਹ ਆਇਆ ਨਾ ਸਾਹਮਣੇ, ਬੀਬੀ ਆਂਦੀ ਹੁਣ ਤੂੰ ਪਾ ਮੇਰਾ ਪੁੱਤਰ ਫੋਲੇ ਰੇਤ ਦਿੱਤੀ, ਮੇਰਾ ਬੇਟਾ ਗੁਲਾਬ ਦਾ ਫੋਲੇ ਰੇਤ ਦਿੱਤੀ ਏ। ਮੇਰੀ ਹਿੰਮਤ ਨਹੀਂ ਇਸ ਮਾਸੂਮ ਦੇ ਮੂੰਹ ਤੇ ਰੇਤ ਕਿਵੇਂ ਪਾਵਾਂ। ਕਬਰ ਤਿਆਰ ਹੋ ਗਈ ਏ, ਹੁਸੈਨ ਦੀਆਂ ਅੱਖਾਂ ਚੋਂ ਆਂਸੂ ਆਏ ਨੇ। ਰੁਬਾਬ ਜੀ, ਰੁਬਾਬ ਜੀ, ਉੱਤੇ ਪਾਣੀ ਤਰਕਾਈਦਾ। ਫਰਮਾਇਆ ਹੁਣ ਤੇਰਾ ਕੰਮ ਮੁੱਕ ਗਿਆ, ਮੈਂ ਆਂਸੂਆਂ ਦਾ ਛਿੜਕਾ ਕਰਦੀ ਹਾਂ ਅਸਰ ਦੀ ਕਬਰ ਤੇ। ਛਿੜਕਾਇਆ, ਮੇਰੇ ਮੌਲਾ ਸ਼ਹੀਦ ਹੋ ਗਏ। ਇਹ ਬੀਬੀ ਰੁਬਾਬ ਲੱਗੀ ਹੈ ਕੋਲ, ਕਹਿੰਦੀ ਹੈ ਮੇਰੇ ਸਰਦਾਰ ਧੁੱਪੇ ਪਈ ਤੇਰੀ ਲਾਸ਼, ਜਦ ਤੱਕ ਜਿਉਂਦੀ ਰਹੀ, ਜਦ ਤੱਕ ਜ਼ਿੰਦਾ ਰਹੀ,
ਛਾਵੇਂ ਨਹੀਂ ਬਵਾਂਗੀ, ਠੰਡਾ ਪਾਣੀ ਨਹੀਂ ਪੀਵਾਂਗੀ। ਇਹ ਲੁੱਟਿਆ ਹੋਇਆ ਕਾਫਲਾ ਸਈਦਾਂ ਦਾ ਆਇਆ ਵਾਪਸ ਮਦੀਨੇ। ਓਏ ਹਸਨ ਰਜ਼ਾ ਨਾ ਇਹਨੇ ਠੰਡਾ ਪਾਣੀ ਪੀਤਾ, ਧੁੱਪ ਬਲਦੀ ਵਿੱਚ ਧੁੱਪੇ ਬਹਿ ਰਹਿਣਾ। ਇੱਕ ਦਿਨ ਸਈਦਾਂ ਕਿਹਾ ਵੀ ਜ਼ੈਨੁਲ ਆਬਦੀਨ ਆਪਣੀ ਮਾਂ ਨੂੰ ਕਹੋ ਧੁੱਪ ਬੜੀ ਏ ਤੇ ਛਾਵੇਂ ਬਹਿ ਜਾ। ਜਾਂ ਸੈਯਦ ਕਰੀਬ ਆਇਆ ਨਾ, ਬਸ ਬਿਲਕੁਲ ਕਰੀਬ ਆ ਗਿਆ ਖਾਤਮੇ ਦੇ, ਤੇ ਉਹਨੇ ਕਿਹਾ ਅੰਮਾ ਅੰਮਾ ਉੱਠ ਛਾਵੇਂ ਪੋ। ਅੰਜ ਵੇਖ ਕੇ ਕਹਿੰਦੀ ਹੈ ਤੂੰ ਰੋਣਾ ਛੱਡ ਦੇ, ਪਤਾ ਨਹੀਂ ਜੀ ਕੀ ਸੁਣਨ ਆਇਓ, ਤੂੰ ਰੋਣਾ ਛੱਡ ਦੇ ਮੈਂ ਛਾਵੇਂ ਬਹਿ ਜਾਨੀ ਆ। ਜ਼ੈਨੁਲ ਆਬਦੀਨ ਕਹਿੰਦਾ ਜਿਹਦੇ ਸਾਹਮਣੇ ਕੁਨਬਾ ਬਰਬਾਦ ਹੋਇਆ ਮੈਂ ਰੋਣਾ ਕਿਵੇਂ ਛੱਡਾਂ। ਇਹ ਕਹਿੰਦੀ ਹੈ ਜਿਹਦਾ 6 ਮਹੀਨੇ ਦਾ ਇਹ ਵਾਪਸ ਗਿਆ। ਅਲੀ ਦੀਆਂ 3 ਧੀਆਂ ਨੇ, ਹੁਸੈਨ ਦੀਆਂ 3 ਭੈਣਾਂ ਨੇ, ਇਹਨਾਂ ਕੋਲ 80 ਟੁਰਦੀਆਂ। ਇੰਜ ਵੇਖ ਕੇ ਨਾ ਕਹਿੰਦੀ ਮਾਲਕ ਮੈਂ ਸਰਦਾਰ ਨਾਲ ਵਾਅਦਾ ਕੀਤਾ ਤੇ ਇਹ ਅਲੀ ਦੀਆਂ ਧੀਆਂ ਨੇ, ਨਾ ਇਹਨਾਂ ਦੀ ਮੋੜ ਸਕਦੀਆਂ ਤੇ ਨਾ ਵਾਅਦਾ ਖਿਲਾਫੀ ਕਰ ਸਕਦੀਆਂ। ਦੋਵਾਂ ਭੈਣਾਂ ਨੇ ਬਾਂਹ ਤੋਂ ਫੜ ਕੇ ਚੁੱਕਿਆ ਪਰਜਾਈ, ਚੱਲ ਛਾਵੇਂ ਪੋ, ਆਖਰੀ ਫਿਕਰ ਹੀ ਤੇ ਮੈਂ ਗਿਆ। ਔਰ ਇਹਨੂੰ ਤੋਲ ਕੇ ਫੋਨ ਕਰੀ ਪੇ ਦਾ ਵਜ਼ਨ ਕਿੰਨਾ, ਜਾਂ ਚੱਲੇ ਨਾ ਤੇ 3 ਕਦਮ ਸੈਯਦ ਜ਼ਾਦੀ ਚੱਲੀ ਹੈ ਤੇ ਜ਼ੈਨੁਲ ਆਬਦੀਨ ਕਹਿੰਦਾ ਫੁੱਫੀ ਮੇਰੀ ਮਾਂ ਦੇ ਮੂੰਹ ਤੇ ਮੌਤ ਦੀ ਸਬਜ਼ੀ, ਫੁੱਫੀ ਮੇਰੀ ਮਾਂ ਦੇ ਚਿਹਰੇ ਤੇ ਮੌਤ ਦੀ ਸਬਜ਼ੀ, ਅਜੇ ਛਾਂ ਵਾਲਾ ਵੇੜਾ ਨਹੀਂ ਆਇਆ, ਅਸਗਰ ਦੀ ਮਾਂ ਡਿੱਗੀ ਹੈ, ਰੂਹ ਪਰਵਾਸ ਕੀਤੀ। ਇਹਨਾਂ ਵੇਖਿਆ ਕਿ ਦੁਪੱਟੇ ਦੀ ਇੱਕ ਪੱਲੂ ਨਾਲ ਕੁਝ ਬੱਜਿਆ, ਉਹਨਾਂ ਵੇਖਿਆ ਵੀ ਮਾਂ ਖੋਰੇ ਕੀ ਲੁਕਾਈ ਬੈਠੀ ਸੀ, ਜਾਂ ਖੋਲਿਆ ਤੇ ਅਸਗਰ ਦੇ ਝੂਲੇ ਦੀਆਂ ਸੜੀਆਂ ਹੋਈਆਂ ਲੱਕੜੀਆਂ। ਇਹ ਖਾਨਦਾਨੇ ਨਬੂਵਤ ਹੈ, ਇਹ ਖਾਨਦਾਨੇ ਰਸਾਲਤ ਹੈ, ਇਹ ਹੁਸੈਨ ਦਾ ਘਰਾਨਾ ਹੈ। ਚੱਲਿਆ ਅਬੂ ਤਾਲਬ ਦੇ ਘਰਾਨੇ ਨੇ ਇਸਲਾਮ ਬਚਾਇਆ, ਅਬੂ ਤਾਲਬ ਦੇ ਘਰਾਨੇ ਨੇ ਕੁਰਬਾਨੀਆਂ ਦਿੱਤੀਆਂ, ਤੂੰ ਉਹਦੇ ਮਗਰ ਹੀ ਚੜ ਗਿਆ ਵੀ ਮੋਮਨ ਨਹੀਂ ਸੀ। ਆਜ ਲੈ ਉਨਕੀ ਪਨਾਹ, ਆਜ ਮਦਦ ਮਾਂਗ ਉਨਸੇ, ਕੱਲ ਨਾ ਮਾਨੇਗੇ ਕਿਆਮਤ ਮੇਂ, ਅਗਰ ਮਾਨ ਗਿਆ ਇਹ ਮੇਰੇ ਮੁਰਸ਼ਦਾਂ ਦਾ ਆਸਥਾਨਾ ਆਬਾਦ ਰਵੇ, ਇਹਨਾਂ ਕਾਜ਼ਮੀ ਸਾਦਾਤ ਦਾ ਇਹ ਇਸੇ ਤਰ੍ਹਾਂ ਹੀ ਝੁੱਲਾ ਸ਼ਾਦੋ ਆਬਾਦ ਰਵੇ। ਅੱਲਾਹ ਤਾਲਾ ਦੀ ਜ਼ਾਤ ਕਬੂਲ ਫਰਮਾਇਆ ਮੇਰੀ ਅਰਜ਼ੀ।